بسم اللہ الرحمن الرحیم، السلام علیکم۔ اللہ پاک آپ سب کو اپنی حفظ و امان میں رکھے، آمین۔ محسن نواز، ہاں جی، سامنے ایک باجی دیکھو، ہاں جی، آ رہے نے تے بچے نے جڑا نا جتی نہیں پائی، جس وجہ نال اسی رکے ہاں وہ اس وجہ نال رکے ہاں کہ بچے نے جڑا نا جتی کیوں نہیں پائی ہیگی، تے پوچھدے ہاں انہاں کولوں کہ آخر ایسی کی وجہ وا، بچہ جڑا نا تھوڑا جا چلن چ بھی مسئلہ لگ رہا۔ ہاں جی، السلام علیکم باجی، آپ سے بات کر سکتے ہیں دو منٹ کے لیے؟ ہاں جی، کر سکتے ہیں۔ کہاں سے آ رہی ہیں باجی آپ؟ کوٹھی سے۔ کوٹھی سے آ رہی ہیں؟ ہاں جی، کام کرتی ہوں۔ کام کرتی ہیں، اچھا۔ تے آ بچے نے جتی کھا دی نہیں پائی ہے گی؟ نہیں۔ ہاں جی، اس کا ابا بیمار ہے، کرنے والا کوئی نہیں ہے، اس لیے 1500 دیتے ہیں، گھر کا گزارا چلاتی ہوں۔ ہمارا بازو بھی ٹوٹتا ہے، بازو ٹوٹا ہوا ہے، اچھا، میں پتھری بھی ہے، معدے کی بیماری بھی ہے۔ اچھا، ہاں جی، اس کے ابو کی لات ٹوٹی ہے، گردہ ایک ہے، اوئے ہوئے، گھر اپنا نہیں ہے، اچھا، کرائے کا ہے، بس کرائے کا گھر ہے۔ تے ایتھے کوٹھیاں تے کام کرن گئے سی؟ جی ہاں۔ اچھا، تے بچے نو جتی نہیں پائی ہے گی بیچارے نو؟ نہیں، اوئے ہوئے، بس اس کے ٹانگ ہے نا، ہاں، لولے ہیں، توڑ نہیں سکتا، اس لیے جتی نہیں پائی۔ اچھا، یعنی کہ جوتا پائے تو گر جاتا ہے؟ ہاں جی۔ اچھا، محسن نو دس دے نے کہ بچے دیاں لتاں دے وچ مسئلہ وا، اگر او جُتی پا کے چلے تے گر جاندا۔ اوئے ہوئے، ہاں جی، تاں واسطے او پھر ننگے پیری نال ترن دے۔ مسئلہ ان کو، اس کو جماندرو مسئلہ ہے۔ اچھا، جب سے پیدا ہوا ہے انہیں پڑی نہیں، آپ نے پکڑ فاطمہ، علاج جو کہ پیسے نہیں، علاج نہیں، گھر ہی اپنا کہہ نہیں، میں دار پداری دھکے کھانے ودے ہیں۔ اچھا، اس ٹائم آپ کہاں پہ رہتی ہیں؟ موسا کو نہیں رہتی ہوں۔ گھر لے چلیں گی آپ اپنے؟ چلیں گھر، ہمارے دیکھ ہمارا بندہ سو رہا ہے۔ اچھا، کہنی ہمارے گھر چلیں، میرے گھر بندہ سو رہا ہے۔ چھوٹا سا بچہ ہے، 8 مہینہ کا۔ ایک بچہ اور بھی ہے؟ 3 بچے ہیں، ایک کو کسی کو دیا ہوا ہے، 2000 روپیہ جو میرا دیتا ہے وہاں رہتا ہے۔ اچھا، بچہ بیچ کے تو ٹھڈ پالن والی گل ہوگی، ہے وہ دیتا ہوا کسی نے تو پھر وہ 1000 روپیہ دیں گے، وہ صرف 1000 روپیے دیں گے۔ کدوں نے دیتا ہوا بچہ انہوں نے؟ سال ہو گیا، سال ہو گیا انہوں نے ہی دیتا۔ ہاں جی، کام سیکھتا ہے وہ وہاں پہ کوئی یا نہیں؟ اللہ جانے، مجھے تو کہتے ہیں وہ کام سیکھتا ہے، سیکھتا ہے جو نہیں سیکھتا اس کی مرضی، بس اس کے گھر کا آنکھ مانتا ہے۔ تو یہ باجی کیا چیز ہے، یہ کیا لے کے آئے ہیں؟ ٹکڑے ہیں، دیکھ سکتے ہیں ہم لوگ؟ بری بات بیٹا، کہاں ہو گیا ہے؟ صبح کی روٹی بھی نہیں کھائی ہے، کافی میں درد ہے، الٹیاں، طبیعت بھی خراب ہے۔ کہنے اے دیکھ فاطمہ، وہی ہر گھر دا رونا ہے۔ اے بوتلاں، میں بوتلاں کیا کرنی ہے آپ نے؟ بس پانی باہر دے، پانی بھی کہنی نا ہم گھر وچ۔ اچھا، پانی بھی نہیں ہے اس گھر میں؟ اوہو، تو گھر آپ کا اپنا ہے؟ نہیں، گھر کرائے کا ہے۔ اچھا، اور یہ جو ٹکڑے ہیں یہ کیا کرنے ہیں؟ یہ پسا کے بات بنا کے بچوں بھی کی کھلاؤں گی۔ سنیے گل، کہندے جی ٹکڑے جڑے آ اے پسا کے نا، یعنی پانی چ بھگو کے نا، تے بچیاں نو کھلاواں گے اسی۔ چلیں باجی، آپ کے گھر چلتے ہیں نا، آپ کے گھر کی کنڈیشن دیکھتے ہیں۔ چلیں، یہ ہمیں دے دیں آپ لوگ نا، چلیں آ جائیں۔ 1500 دینن، اور بال دا کھیری پورا نہیں تھی دا خود۔ بچے نو کیڑا دودھ پلان دے ہو؟ ویڈ اندھا نان آندھا ہی بھلا کھڑے لیکٹو جی۔ گھر دی بھی فاطمہ کافی خستہ حالت ہے۔ السلام علیکم، لیٹے رہو لیٹے رہو۔ کیسی طبیعت ہے آپ کی؟ طبیعت کچھ صحیح ہے سر۔ اچھا، کماندا ہے کیا نا، گھر پہ تھی میں، ساری طریق ذلیل تھی، تھی 1500 ملا، اور بال کھیر نہیں پورا تھی نا، مہینہ تھی گیا، اٹا کیا نہیں گھیدا، اندھی لات تانج تروپی ہے، گردہ ہے کیا نا۔
ਘਰ ਦੀ ਹਾਲਤ ਤੁਸੀਂ ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਇਹਨਾਂ ਦੀ ਗੁਰਬਤ ਦਾ। ਹਾਂਜੀ ਐ ਦੇਖੋ ਕੋਈ ਹਾਲ ਨਹੀਂ ਹੈਗਾ। ਹਾਂਜੀ ਘਰ ਦੀ ਕੰਡੀਸ਼ਨ ਮੈਂ ਤਾਂ ਹੈਰਾਨ ਆ ਫਾਤਿਮਾ ਰਹਿੰਦੇ ਕਿਸ ਤਰ੍ਹਾਂ ਇੱਥੇ ਪਾਣੀ ਵੀ ਹੈ ਨਹੀਂ ਪਾਣੀ ਦਾ ਇੰਤਜ਼ਾਮ ਵੀ ਨਹੀਂ ਹੈ ਪਾਣੀ ਵੀ ਨਹੀਂ ਹੈ ਵਾਸ਼ਰੂਮ ਵੀ ਨਹੀਂ ਹੈ ਪਾਣੀ ਵੀ ਨਹੀਂ ਹੈ ਵਾਸ਼ਰੂਮ ਵੀ ਨਹੀਂ ਹੈ। ਤੋ ਇਹ ਘਰ ਆਪਕਾ ਆਪਣਾ ਹੈ ਨਹੀਂ ਕਿਰਾਏ ਕਾ ਕਿਰਾਏ ਕਾ ਹੈ ਘਰ। ਅੱਛਾ ਕਿਰਾਏ ਕਾ ਇੱਥੇ ਬੈਠ ਜਾਓ ਬੈਠ ਜਾਓ ਬੈਠ ਜਾਓ ਇਧਰ ਬੈਠੋ। ਇਸ ਬੱਚੇ ਦੀ ਗੱਲ ਕਰ ਦਿੰਦੇ ਨੇ ਬੱਚਾ ਇਹਨਾਂ ਨੂੰ ਕੀ ਮਸਲਾ ਇਹਦੇ ਹੱਥ ਨਾਲ ਅੰਦਰ ਦੇ ਬਾਰਾ ਮੈਂ। ਅੱਛਾ ਹਾਂਜੀ ਦਿਲ ਦਾ ਬਾਲ ਕਿੰਨੇ ਅਰਸੇ ਦਾ ਇਹ 9ਵੇਂ ਮਹੀਨੇ ਵਾਸ਼ਰੂਮ ਵੀ ਨਹੀਂ ਪਾਣੀ ਵੀ ਨਹੀਂ ਉਸਦੇ ਬਾਵਜੂਦ ਵੀ ਕਿਰਾਇਆ ਮਸਲਾ ਇਹ ਹੈ ਨਾ ਕਿ ਇੱਥੇ ਹੁਣ ਅਸੀਂ ਨਲਕੇ ਦਾ ਫਰਜ਼ ਕਰੋ ਇੰਤਜ਼ਾਮ ਕਰਵਾ ਦਿੰਦੇ ਹਾਂ ਤੇ ਜਿਨ੍ਹਾਂ ਨੇ ਜਗ੍ਹਾ ਦਿੱਤੀ ਆਰਜ਼ੀ ਤੌਰ ਤੇ ਬੈਠਣ ਵਾਸਤੇ ਉਹ ਸੁਬਾ ਨੂੰ ਉਠਾ ਸਕਦੇ ਸੁਬਾ ਨੂੰ ਉਠਾ ਦੇਣਾ ਇਹ ਵੀ ਤਾਂ ਨਹੀਂ ਹੈ ਨਾ ਜਾਂ ਤਾਂ ਹੋਵੇ ਨਾ ਆਪਣੀ ਜਗ੍ਹਾ ਹੋਵੇ ਇਹਨਾਂ ਦੀ ਆਪਣਾ ਘਰ ਬਣਾ ਲਿਓ ਨਿੱਕੇ ਨਿੱਕੇ ਬਾਲ ਰੋਂਦੇ ਵਧਦੇ ਰੁਲਦੇ ਵਧਦੇ ਕਈ ਅਰਸਾ ਥੇ ਗਿਆ 8-10 ਸਾਲ ਦੇ ਅੰਦਰ ਤੇ ਖਾਂ। ਅੱਛਾ ਭਾਈ ਨੂੰ ਕੀ ਮਸਲਾ ਭਾਈ ਲੇਟਿਆ ਹੋਇਆ ਸੀ ਨਾ ਇੱਕ ਗੁਰਦਾ ਹੈ। ਅੱਛਾ ਉਹ ਹੈ ਗੁਰਦੇ ਚ ਪੱਥਰਾਂ ਵਾਲਾ ਆਪਰੇਸ਼ਨ ਕਰਵਾਉਣੇ ਇੱਕ ਗੁਰਦੇ ਤੇ ਚੱਲ ਰਿਹਾ ਭਾਈ। ਹਾਂਜੀ ਤੇ ਉਸ ਇੱਕ ਗੁਰਦੇ ਚ ਵੀ ਪੱਥਰੀਆਂ ਵਾ ਆਪਰੇਸ਼ਨ ਕਰਾ ਲੱਤ ਵੀ ਟੁੱਟੀ ਹੋਈ ਹੈ ਸਰੀਆ ਹੈ ਵਿੱਚ। ਅੱਛਾ ਸੁਬਾ ਵੇਂਦੇ ਚਾਂਦ ਗਾੜੀ ਦੇ ਕਿਰਾਏ ਦੇ 200 ਕਮਾਇਆ 100 ਕਮਾਇਆ ਉਹੀ ਉਲਟਿਆਂ ਕਰ ਕਰ ਦੇ ਦੇ ਬਿਹੋਸ਼ ਥੀ ਗਿਆ। ਬਸ ਮੈਂ ਵੀ ਕੰਮ ਕਰੇ ਨਹੀਂ ਹੈ ਘਰੇ ਮੇਰਾ ਬਾਜ਼ੂ ਟੁੱਟਾ ਹੋਇਆ ਹੈ ਸਰੀਆ ਹੈ। ਮੈਂ ਤਾਂ ਹੈਰਾਨ ਆ ਫਾਤਿਮਾ ਮੈਂ ਮੈਨੂੰ ਬੜਾ ਝਟਕਾ ਲੱਗਿਆ। ਨਮਕ ਮਿਰਚਾਂ ਪਾ ਕੇ ਮਹੀਨਾ ਹੋ ਗਿਆ ਕਹਿੰਦੇ ਆਟਾ ਹੈ ਨੀ ਘਰ ਦੇ ਵਿੱਚ। ਬੱਚੇ ਦਾ ਦੇਖੋ ਨਾ ਤੁਸੀਂ ਕਿੰਨਾ ਕਮਜ਼ੋਰ ਆ ਬੱਚਾ ਮੈਂ ਤਾਂ ਹੈਰਾਨ ਆ ਤੁਸੀਂ ਮਹੀਨਾ ਹੋ ਗਿਆ ਇਹ ਤੁਸੀਂ ਘਰ ਦੀ ਕੰਡੀਸ਼ਨ ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਵੀ ਆਟਾ ਜਾਂ ਕੋਈ ਘਰ ਦੇ ਵਿੱਚ ਰਾਸ਼ਨ ਹੈ ਜਾਂ ਨਹੀਂ ਹੈ ਇਹ ਦੇਖੋ ਨਾ ਤੁਸੀਂ ਇਹ ਦੇਖ ਸਕਦੇ ਹੋ ਤੁਸੀਂ ਕਿਚਨ ਦੀ ਹਾਲਤ ਦੇਖ ਸਕਦੇ ਹੋ ਪਰਲੀ ਤਰਫੋਂ ਦੇਖ ਸਕਦੇ ਹੋ ਇਹ ਦੇਜ ਕੀ ਪਈ ਹੈ ਇਹਦੇ ਵਿੱਚ ਵੀ ਪਤਾ ਨਹੀਂ ਕੁਛ ਹੈ ਜਾਂ ਨਹੀਂ ਹੈ ਇਹ ਵੀ ਖਾਲੀ ਪਈ ਹੈ ਘਰ ਦੀ ਕੰਡੀਸ਼ਨ ਹੀ ਬੜੀ ਖਸਤਾ ਹੋਈ ਪਈ ਹੈ ਦੇਖੀ ਇਹ ਕਮਰਾ ਵਾ ਹਾਂ ਇਹ ਦੇਖੀ ਦਰਵਾਜ਼ਾ ਚੈੱਕ ਕਰੋ ਇਹਦਾ ਦਰਵਾਜ਼ਾ ਹੈ ਦਰਵਾਜ਼ਾ ਲੇਕਿਨ ਇਹ ਤੁਸੀਂ ਕਮਰੇ ਦੇ ਤੇ ਬਾਜੀ ਤੁਹਾਡਾ ਟੋਟਲ ਇਹ ਸਮਾਨ ਆ ਘਰ ਦੇ ਵਿੱਚ ਇਹ ਚਾਰ ਪਾਈ ਆ ਤੇ ਉਹ ਇੱਕ ਸਦੂਕ ਹੈ ਤੇ ਜਹੇਜ਼ ਨਹੀਂ ਮਿਲਿਆ ਤੁਹਾਨੂੰ ਨਹੀਂ ਕਿਉਂ ਗਰੀਬ ਥੇ ਹਮਾਰੇ ਪੇਕੇ ਮਾਂ ਬਾਪ ਗਰੀਬ ਥਾ ਮੇਰੇ ਮਾਂ ਵੀ ਕੰਮ ਕਰਤੀ ਥੀ ਅੱਛਾ ਹਾਂ ਉਹ ਕੀ ਕੰਮ ਕਰਤੀ ਥੀ ਵਾਲਦਾ ਆਪਕੀ ਘਰਾਂ ਵਿੱਚ ਕੰਮ ਕਰਦੀ ਥੀ ਉਹੀ ਜੋ ਇਹ ਧੀ ਕਰ ਗਰੀਬ ਔਰਤਾਂ ਵਿਚਾਰੀਆਂ ਕੰਮਾਂ ਲੋਕਾਂ ਦੇ ਘਰ 'ਚ ਕੰਮ ਕਰ ਕਰ ਕੇ ਖਤਮ ਹੋ ਗਿਆ ਉਹੀ ਮਰ ਗਈ ਹੈ ਮੇਰੀ ਅੰਮਾ ਅੱਛਾ ਹਾਂਜੀ ਯਾ ਬੇਟਾ ਇਧਰ ਆਓ ਮਕੋੜੇ ਆ ਇਧਰ ਆ ਮੈਂ ਕਿਹਾ ਸਾਸਾ ਇਹਨਾਂ ਦਾ ਇਹ ਵੀ ਕਿਸੇ ਦਾ ਆਪਣਾ ਨਹੀਂ ਹੈ ਨਾ ਦੇਖੋ ਨਾ ਇੰਨੇ ਖਸਤਾ ਹਾਲਤ ਘਰ ਦਾ ਕਿਰਾਇਆ ਪਤਾ ਨਹੀਂ ਕਾਹਦੇ ਵਾਸਤੇ ਲੈਂਦੇ ਰਾਤ ਤੇ ਦੂਜ ਦਾ ਨਾ ਹੈ 200 ਕਿੰਗ ਨੂੰ ਧਾਰਾ ਗਿਦਮ ਦੇ ਖੁਦ ਕਰਦੇ ਡੱਬਾ ਗਿਦਮ ਸਵੇਰੇ ਵੀ ਆ ਦੂਜ ਦਾ ਸੀ ਹਾਂ ਇਲੈਕਟ੍ਰੋਜਨ ਹੈ ਰਿਕਵਰ ਇਹਦਾ ਦੁੱਧ ਪਿਲਾਉਂਦੇ ਆ ਨਾ ਬੱਚੇ ਨੂੰ ਕਿਉਂਕਿ ਬੱਚੇ ਨੂੰ ਮਸਲਾ ਆ ਨਾ ਦੂਸਰਾ ਦੁੱਧ ਹਜ਼ਮ ਨਹੀਂ ਕਰਦਾ ਚਲੋ ਆ ਜਾਓ ਉਸ ਦੇ ਬਾਵਜੂਦ ਵੀ ਇੰਨਾ ਕਮਜ਼ੋਰ ਆ ਅੱਛਾ ਭਾਈ ਜਾਨ ਕਿਆ ਨਾਮ ਹੈ ਆਪਕਾ ਰਿਆਜ਼ ਅਹਿਮਦ ਰਿਆਜ਼ ਅਹਿਮਦ ਜੀ ਅੱਛਾ ਕਿਆ ਮਸਲਾ ਹੈ ਆਪਕੋ ਮੇਰੇ ਗੁਰਦਾ ਖਤਮ ਥੇ ਗਿਆ ਇੱਕ ਸਾਲ ਅੱਛਾ ਇੱਕ ਤਾਂ ਇਹਨਾਂ ਹੋਣ ਦੀ ਵਜ੍ਹਾ ਤੋਂ ਨਾ ਮੈਂ ਉਲਟੀਆਂ ਆਉਂਦਾ ਤੁਹਾਨੂੰ ਦੱਸਿਆ ਨਾ ਪੱਥਰੀ ਮੈਂ ਉਹਦਾ ਇਲਾਜ ਕਰੇਂਦਾ ਪਿਆ ਗੁਰਦਾ ਨਿਕਲਵਾਇਆ ਹੈ ਆਪਨੇ ਜੀ ਨਿਕਲਵਾਇਆ ਦਿਖਾਏ ਜ਼ਰਾ ਦੇਖ ਸਕਤੇ ਹਾਂ ਹਮ ਲੋਗ ਜੀ ਉਹ ਖਤਮ ਥੇ ਗਿਆ ਬਿਲਕੁਲ ਨਾ ਇਹ ਦੇਖੋ ਜੀ ਇਹ ਆਪਰੇਸ਼ਨ ਹੋਇਆ ਗੁਰਦੇ ਦਾ ਤੇ ਗੁਰਦਾ ਜਿਹੜਾ ਨਾ ਇੱਕ ਗੁਰਦਾ ਖਤਮ ਹੋ ਗਿਆ ਤੇ ਇੱਕ ਗੁਰਦੇ ਦੇ ਸਹਾਰੇ ਦੇ ਉੱਤੇ ਜਿਹੜਾ ਨਾ ਇਹ ਚੱਲ ਰਹੇ ਨੇ ਉਹਦੇ ਚ ਵੀ ਮਸਲਾ ਪੱਥਰੀਆਂ ਆ ਨਾ ਕਹਿੰਦੇ ਉਲਟੀਆਂ ਕਰਦੇ ਆ ਬਹੁਤ ਜ਼ਿਆਦਾ ਅੱਛਾ ਉਹਦੇ ਵਿੱਚ ਚੱਲਦੇ ਫਿਰਦੇ ਆ ਥੋੜੀ ਦੇਰ ਤੇ ਉਲਟੀਆਂ ਆਉਣ ਲੱਗ ਲੱਤ ਵੀ ਤਰੁੱਟੀ ਹੋਈ ਹੈ ਸਾਰੀ ਆਪਾਂ ਅੱਛਾ ਫਾਤਮਾ ਇਸੇ ਵਾਸਤੇ ਭਾਈ ਹੁਣ ਜਿਹੜੇ ਆ ਘਰ ਪਏ ਹੋਏ ਜ਼ਾਹਿਰੀ ਗੱਲ ਤੰਦਰੁਸਤ ਹੋਣਗੇ ਤੇ ਜ਼ਾਹਿਰੀ ਗੱਲ ਕਮਾਣਗੇ ਨਾ ਟਾਂਗ ਵੀ ਟੁੱਟੀ ਹੋਈ ਹੈ ਟਾਂਗ ਕਾਂ ਸੇ ਟੁੱਟੀ ਹੋਈ ਹੈ ਜੀ ਟਾਂਗ ਨਾ ਆਪਰੇਸ਼ਨ ਤੇ ਇਤਨਾ ਇਸ ਤਰ੍ਹਾਂ ਥੇ ਨਾ ਐਡੀ ਤੋਂ ਨਿਕਲ ਗਈ ਹੈ
ये देखे ना राड रगो है ये देख फातिमा ਇਥੋਂ ਹੀ ਲੱਤ ਵੀ ਟੁੱਟੀ ਰਾੜ ਪਿਆ ਹੋਇਆ ਇਸ ਜਗ੍ਹਾ ਤੇ ਮੇਰਾ ਸੱਜਾ ਬਾਜ਼ੂ ਵੀ ਟੁੱਟਾ ਹੋਇਆ ਹੈ ਆਪਕਾ ਵੀ ਬਾਜ਼ੂ ਟੁੱਟਾ ਹੋਇਆ ਹੈ ਹਾਂ ਇੱਕ ਦੀ ਮੇਰਾ ਆਪਰੇਸ਼ਨ ਤੇ ਬੇਦ ਹਿੰਦਾ ਇਸ ਗੜ ਤੇ ਦੇਖ ਫਾਤਮਾ ਤੁਸੀਂ ਦੇਖੋ ਬਾਜੀ ਦਾ ਉਹ ਦੁੱਖਾਂ ਦੇ ਮਾਰਿਆ ਹੋਇਆ ਟੱਬਰ ਆ ਵਿਚਾਰਾ ਇਹ ਟੁੱਟਾ ਹੋਇਆ ਬਾਜ਼ੂ ਹਾਂ ਆ ਦੇਖ ਨਾ ਹਾਂ ਜੀ ਪਲੇਟਾਂ ਪਾਤੇ ਹਨ ਪਲੇਟਾਂ ਪਾਈਆਂ ਹੋਈਆਂ ਹਨ ਹਾਂ ਬੱਚੇ ਨੂੰ ਸੰਭਾਲੋ ਤੁਸੀਂ ਪਕੜੋ ਬੱਚੇ ਨੂੰ ਅੱਲਾ ਪਾਕ ਇਹਨਾਂ 'ਤੇ ਆਸਾਨੀ ਕਰੇ ਵੇਖੋ ਨਾ ਇਹਨਾਂ ਦਾ ਘਰ ਆਪਣਾ ਵਾ ਨਾ ਕੋਈ ਸਾਜ਼ੋ ਸਮਾਨ ਆ ਨਾ ਰਾਸ਼ਨ ਆ ਬੱਚਿਆਂ ਬੱਚੇ ਆ ਅਤੇ ਉਹ ਵਿਚਾਰੇ ਦੋਨੇ ਹੀ ਉਸ ਤਰ੍ਹਾਂ ਦੇ ਆ ਬਿਮਾਰ ਆ ਖਾਮਦ ਵੀ ਬਿਮਾਰ ਆ ਖੁਦ ਵੀ ਬਿਮਾਰ ਨੇ ਆਪਣੇ ਰੋਟੀਆਂ ਨਹੀਂ ਪਕਾ ਦੇ ਖਾਦੇ ਹਾਏ ਬਸ ਤੋਲੀ ਗਣੀ ਨਾ ਬਾਲਾਂ ਵਾਸਤੇ ਇਹਨਾਂ ਵੇ ਦੋ ਚਾਰ ਰੋਟੀਆਂ ਖਾ ਕੇ ਦਿਨਾਂ ਤਾਂ ਚੁੱਪਕਾ ਦੇ ਸੁਣਦੀ ਆ ਸਿਰਫ ਦੋ ਦਿਨ ਕੱਢਦਾ ਵਾ ਤੇ 1500 ਰੁਪਈਆ ਇੱਕ ਘਰ ਚ ਕੰਮ ਕਰਦੀ ਓਹਦੇ ਨਾਲ ਕਿਸ ਤਰ੍ਹਾਂ ਗੁਜ਼ਾਰਾ ਹੋ ਸਕੇ ਬੰਦੇ ਦੀ ਹਾਲਾਤ ਨਾ ਘਰ ਬਣਾਉਣ ਵਾਲੀ ਜਾਤ ਅੱਲਾ ਦੀ ਆ ਇਨਸ਼ਾਅੱਲਾ ਤੁਹਾਡਾ ਘਰ ਬਣ ਜਾਏਗਾ ਇਨਸ਼ਾਅੱਲਾ ਨਿੱਕੇ ਨਿੱਕੇ ਬਾਲ ਵੱਡਾ ਬੇਟਾ ਆਉਂਦੇ ਰੋਂਦੇ ਆਦੇ ਅੰਮੀ ਮੇਰੀ ਇਹ ਜ਼ਿੰਦਗੀ ਵਿੱਚ ਲਿਖਾ ਆਇਆ ਮੈਂ ਲੋਕਾਂ ਦੇ ਆ ਕੇ ਮੰਨਦੇ ਤੂੰ ਮੇਰੇ ਕੋ ਵੇਚ ਹੀ ਖਣੀ ਹੈ ਅੱਲਾ ਪਾਕ ਆਸਾਨੀ ਕਰੇ ਲਿਆਓ ਫੈਮਿਲੀ ਵਾਸਤੇ ਰਾਸ਼ਨ ਲੈ ਕੇ ਆਓ ਹਾਂਜੀ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਤੁਹਾਡੇ ਬੱਚਿਆਂ ਵਾਸਤੇ ਤੁਹਾਡੇ ਵਾਸਤੇ ਕੋਈ ਛੱਤ ਬਣ ਜਾਵੇ ਹਾਂਜੀ ਝਾੜੂ ਫਿਰ ਚੱਕ ਲਓ ਝਾੜੂ ਹਾਲਤ ਦੇ ਕੀ ਕਰ ਦਿਲ ਬੁਰਾ ਹੁੰਦਾ ਉਲਟੀ ਆਉਂਦੀ ਹੈ ਕਿੱਥੇ ਦਰਦ ਆ ਕੋਖੇ ਦਰਦ ਅੱਛਾ ਇੱਥੇ ਹਾਂ ਦਿਲ ਦੀ ਧੜਕਣ ਤੇਜ਼ ਦੀ ਵੇਂਦੀ ਉਲਟੀ ਤੋਂ ਆਉਂਦੀ ਹੈ ਸਿਰ ਦਰਦ ਸਵੇਰ ਕੋ ਪੌਂ ਸਟਾਰ ਪੈਨਾ ਡਾਲ ਪੰਜ ਛੇ ਗੋਲੀਆਂ ਖਾਣੀਆਂ ਦੇ ਵੇਨੀਆਂ ਇਹ ਜੇ ਵੇਲੇ ਆਣੀਆਂ ਵਾਲ ਗੋਲੀਆਂ ਖਾਣੀਆਂ ਰਾਸ਼ਨ ਹੈ ਬਾਜੀ ਅੱਲਾ ਪਾਕ ਦੀ ਤਰਫੋਂ ਆ ਸੂਟ ਆ ਤੁਹਾਡੇ ਖਾਵਣ ਦਾ ਆ ਤੁਹਾਡਾ ਸੂਟ ਆ ਠੀਕ ਆ ਇਹਨਾਂ ਬੱਚਿਆਂ ਦਾ ਸਾਨੂੰ ਇਲਮ ਨਹੀਂ ਸੀਗਾ ਤੇ ਇਨਸ਼ਾਅੱਲਾ ਜਦੋਂ ਦੁਬਾਰਾ ਆਏ ਇਹਨਾਂ ਬੱਚਿਆਂ ਵਾਸਤੇ ਵੀ ਕੱਪੜੇ ਲੈ ਕੇ ਆਵਾਂਗੇ ਤੇ ਰਾਸ਼ਨ ਆ ਇਹ ਵੀ ਅੱਲਾ ਪਾਕ ਨੇ ਤੁਹਾਨੂੰ ਭੇਜਿਆ ਇਹ ਵੀ ਇਸਤੇਮਾਲ ਕਰੋ ਅੱਲਾ ਪਾਕ ਸਾਡੇ ਤੇ ਆਸਾਨੀਆਂ ਕਰੇ ਜੇ ਲਓ ਬੇਟਾ ਜੇ ਲਓ ਅੱਲਾ ਕੇ ਲਈ ਹਮਾਰਾ ਘਰ ਬਣਾ ਦਿਓ ਬਸ ਅੱਲਾ ਤਾਲਾ ਉਹਨਾਂ ਨੂੰ ਬਹੁਤ ਦੇਗਾ ਇਨਸ਼ਾਅੱਲਾ ਮੇਰੀ ਦੁਆ ਹੈ ਮੇਰੇ ਛੋਟੇ ਛੋਟੇ ਬੱਚੇ ਹੈ ਹਮ ਬਹੁਤ ਤੰਗ ਬਹੁਤ ਤੰਗ ਹੈ ਹਮਾਰਾ ਘਰ ਵੀ ਨਹੀਂ ਹੈ ਕਿਰਾਇਆ ਭਰਤੇ ਹੈ ਹਾਂ ਅੱਛਾ ਅੱਲਾ ਪਾਕ ਕਰਮ ਕਰੇਗਾ ਇਨਸ਼ਾਅੱਲਾ ਬਣ ਜਾਏਗਾ ਆਪ ਜੋ ਹੈ ਨਾ ਦਿਲ ਛੋਟਾ ਨਾ ਕਰੇ ਆਪਣੀ ਦਵਾਈ ਲੇ ਔਰ ਆਪਣਾ ਖਿਆਲ ਰੱਖੇ ਠੀਕ ਹੈ ਹਾਂਜੀ ਹਾਂਜੀ ਲੋਕ ਹੈ ਨੇ ਬੇਸਹਾਰਾ ਅਸੀਂ ਸਭ ਨੂੰ ਘਰ ਬਣਾ ਦਈਏ ਬਸ ਤੁਸੀਂ ਦੁਆ ਕਰੋ ਤੇ ਇਨਸ਼ਾਅੱਲਾ ਸਾਡੀ ਪੂਰੀ ਕੋਸ਼ਿਸ਼ ਹੈ ਕਿ ਤੁਹਾਨੂੰ ਕੋਈ ਦੋ ਤਿੰਨ ਮਰਲੇ ਦਾ ਨਾ ਕੋਈ ਆਪਣੀ ਕੋਈ ਜਗ੍ਹਾ ਬਣਾ ਇਨਸ਼ਾਅੱਲਾ ਕੋਸ਼ਿਸ਼ ਕਰਦੇ ਹਾਂ ਮੌਸਮ ਇਸ ਫੈਮਿਲੀ ਨੂੰ ਨਾ ਘਰ ਬਣਾ ਕੇ ਦੇਈਏ ਆ ਪੜੋ ਬਿਸਮਿਲਾ ਅੱਲਾ ਪਾਕ ਬਰਕਤ ਪਾਵੇ ਪੰਜ
5000 ਰੁਪਈਆ ਵਾ ਇਹ ਤੁਸੀਂ ਇਸਤੇਮਾਲ ਕਰੋ ਰਾਸ਼ਨ ਵੀ ਇਸਤੇਮਾਲ ਕਰੋ ਇਨਸ਼ਾਅੱਲਾ ਅੱਲਾ ਪਾਕ ਬਿਹਤਰੀ ਕਰੇਗਾ ਮੁਸਲਮਾਨ ਜੀ ਬਿਲਕੁਲ ਬਾਜੀ ਆ ਜਿਹੜਾ ਰਾਸ਼ਨ ਆ ਨਾ ਇਹ ਹੈਗੇ ਨੇ ਹਾਰਿਸ ਉਜ਼ੈਫਾ ਤੇ ਹੰਜ਼ਲਾ ਇਹ ਉਹਨਾਂ ਬੱਚਿਆਂ ਦੀ ਤਰਫੋਂ ਰਾਸ਼ਨ ਆ ਉਹਨਾਂ ਵਾਸਤੇ ਖਸੂਸੀ ਦੁਆ ਕਰਿਓ ਅੱਲਾ ਪਾਕ ਉਹਨਾਂ ਨੂੰ ਅੱਛੀ ਸਿਹਤ ਲੰਬੀ ਜ਼ਿੰਦਗੀ ਦੇਵੇ ਤੇ ਕਾਮਯਾਬ ਕਰੇ ਤੇ ਜਿਹੜਾ 5000 ਰੁਪਈਆ ਤੁਹਾਨੂੰ ਦਿੱਤਾ ਵਾ ਇਹ ਹੈਗੇ ਨੇ ਸ਼ੁਬਾਨ ਖਾਨ ਤਜ਼ੀਮ ਅਖਤਰ ਯੂਕੇ ਤੋਂ ਇਹਨਾਂ ਦਾ ਤਲਕ ਆ ਇਹ ਪੈਸੇ ਤੇ ਕੱਪੜੇ ਜਿਹੜੇ ਆ ਉਹਨਾਂ ਦੀ ਤਰਫੋਂ ਉਹਨਾਂ ਨੂੰ ਵੀ ਆਪਣੀਆਂ ਦੁਆਵਾਂ 'ਚ ਯਾਦ ਰੱਖਿਓ ਸਾਡੀ ਵੀ ਦੁਆ ਹੁੰਦੀ ਆ ਅੱਲਾ ਪਾਕ ਉਹਨਾਂ ਨੂੰ ਅੱਛੀ ਸਿਹਤ ਲੰਬੀ ਜ਼ਿੰਦਗੀ ਦੇਵੇ ਤੇ ਇਨਸ਼ਾਅੱਲਾ ਪੂਰੀ ਕੋਸ਼ਿਸ਼ ਕਰਾਂਗੇ ਇਸ ਫੈਮਿਲੀ ਵਾਸਤੇ ਨਾ ਘਰ ਦਾ ਇੰਤਜ਼ਾਮ ਕਰ ਦਿੱਤਾ ਜਾਵੇ ਕਿਉਂਕਿ ਸਾਡੇ ਕੋਲ ਵੀ ਇਸ ਚੀਜ਼ ਦੀ ਪੁੱਛ ਹੋਣੀ ਆ ਕਿ ਸਾਡੇ ਹੁੰਦਿਆਂ ਹੋਇਆਂ ਇੱਕ ਫੈਮਿਲੀ ਜਿਹੜੀ ਆ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਟੁਕੜੇ ਜਿਹੜੇ ਆ ਉਹ ਵੀ ਸਾਫ਼ ਟੁਕੜੇ ਨਹੀਂ ਹੈਗੇ ਜਿਹੜੇ ਉਹ ਭਗੋ ਕੇ ਨਮਕ ਮਿਰਚ ਲਗਾ ਕੇ ਆਪਣੇ ਬੱਚਿਆਂ ਨੂੰ ਖਿਲਾ ਰਹੀ ਆ ਪੂਰੀ ਫੈਮਿਲੀ ਬਿਮਾਰ ਆ ਅੱਲਾ ਪਾਕ ਇਹਨਾਂ ਨੂੰ ਸ਼ਿਫਾ ਦੇਵੇ ਹਾਂਜੀ ਹਾਂਜੀ ਆ ਜਾਓ ਅਜਨੀ ਆਪ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਆ ਬਹੁਤ ਸ਼ੁਕਰੀਆ ਮੇਰੇ ਭੈਣ ਭਰਾਓ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਅਤੇ ਇਸ ਤਰ੍ਹਾਂ ਦੀ ਜਿਹੜੀ ਫੈਮਿਲੀ ਆ ਇਹਨਾਂ ਦਾ ਵੀ ਖਿਆਲ ਰੱਖਿਆ ਕਰੋ ਆਪਣੇ ਆਸ ਪਾਸ ਦੇਖਿਆ ਕਰੋ ਕਿ ਅਗਰ ਕੋਈ ਟੁਕੜੇ ਖਾਣ 'ਤੇ ਮਜਬੂਰ ਆ ਤਾਂ ਉਹਦੀ ਮਦਦ ਕਰ ਦਿਆ ਕਰੋ ਖੁਸ਼ ਰਹੋ ਖੁਸ਼ੀਆਂ ਵੰਡੋ ਅੱਲਾ ਦੇ ਹਵਾਲੇ ਚਲੋ अब मैं आपको बताती हूँ अपने चैनल को सब्सक्राइब करने का तरीका ये आओ मदद करें लिखा हुआ है इसके साथ रेड कलर का बटन है इसको आपने क्लिक करना है तो ये सब्सक्राइब हो चुका है अब आपने घंटी के बटन को प्रेस करना है और इस पर ऑल कर देना है तो आपको नोटिफिकेशन मिल जाएगा जज़ाकअल्लाह खैर